ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਚੌਥਾ ਕਾਸਕੋ ਓਪਨ ਕ੍ਰਿਕਟ ਟੂਰਨਾਮੈਂਟ ਮੇਰੇ ਪਿੰਡ ਬੋੜਾਵਾਲ ਵਿਖੇ ਆਉਣ ਵਾਲੀ 9, 10, 11, 12 ਤਰੀਕ ਨੂੰ ਕਰਵਾਇਆ ਜਾ ਰਿਹਾ। ਜਿਹੜੇ ਨੌਜਵਾਨ ਕ੍ਰਿਕਟ ਨੂੰ ਪਿਆਰ ਕਰਦੇ ਨੇ ਸਾਰੇ ਪਹੁੰਚਣ। ਤੇ ਇਸ ਤੋਂ ਬਾਅਦ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ, ਸਾਰੇ ਨੌਜਵਾਨਾਂ ਦਾ, ਮੇਰੇ ਪਿੰਡ ਦੇ ਉਹ ਨੌਜਵਾਨਾਂ ਦਾ ਜਿਹੜੇ ਹਰ ਸਾਲ ਇਹ ਟੂਰਨਾਮੈਂਟ ਕਰਵਾਉਂਦੇ ਨੇ ਤੇ ਬੜੇ ਲਗਨ ਤੇ ਮਿਹਨਤ ਦੇ ਨਾਲ ਕੰਮ ਕਰਦੇ ਨੇ। ਤੇ ਕਿਸੇ ਵੀ ਵੀਰ ਨੇ ਕ੍ਰਿਕਟ ਟੂਰਨਾਮੈਂਟ ਦੇ ਰਿਗਾਰਡਿੰਗ ਕੋਈ ਵੀ ਜਾਣਕਾਰੀ ਲੈਣੀ ਆ, ਉਹ ਮੇਰੇ ਵੱਡੇ ਭਰਾ ਲਵਲੀ ਪੱਟੀ ਤੇ ਅੰਗਰੇਜ਼ ਬਾਈ ਨਾਲ ਗੱਲ ਕਰ ਸਕਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਕਰ ਲਓ ਤਿਆਰੀ।